ਉਧਰ ਮਿਸੀਸਾਗਾ ਵਿਚਲੇ ਡਰਾਈਵਰ GTA ਦੇ ਉਹਨਾਂ ਥੋੜੇ ਜਿਹੇ ਡਰਾਈਵਰਾਂ ਵਿੱਚੋਂ ਹਨ ਜਿਨ੍ਹਾਂ ਨੂੰ ਹੁਣ ਤੱਕ ਤੇਜ਼ ਰਫ਼ਤਾਰ ਨਾਲ ਗੱਡੀ ਚਲਾਉਣ ਉੱਤੇ ਜੁਰਮਾਨੇ ਨਹੀਂ ਸਨ ਭਰਨੇ ਪੈਂਦੇ ਜਾਂ ਉਹ ਜੁਰਮਾਨਿਆਂ ਤੋਂ ਹੁਣ ਤੱਕ ਬਚਦੇ ਰਹੇ ਸਨ, ਪਰ ਹੁਣ ਇਹ ਸਭ ਖਤਮ ਹੋਣ ਜਾ ਰਿਹਾ। ਮਿਸੀਸਾਗਾ ਵਿੱਚ ਹੁਣ ਅਲੱਗ-ਅਲੱਗ ਜਗ੍ਹਾ ਦੇ ਉੱਤੇ ਅਜਿਹੇ ਸਾਈਨ ਬੋਰਡ ਲਗਾਏ ਜਾ ਰਹੇ ਹਨ ਜਿਨ੍ਹਾਂ ਉੱਤੇ ਇਹ ਜਾਣਕਾਰੀ ਦਰਜ ਹੈ ਕਿ ਆਉਣ ਵਾਲੇ ਮਹੀਨਿਆਂ ਵਿੱਚ ਕੈਮਰੇ ਲਗਾਏ ਜਾਣਗੇ ਜਿਹੜੇ ਅੱਖ ਦੇ ਫੋੜ ਵਿੱਚ ਹੀ ਤੇਜ਼ ਰਫ਼ਤਾਰ ਨਾਲ ਚਲਾਈਆਂ ਜਾਣ ਵਾਲੀਆਂ ਗੱਡੀਆਂ ਦੀਆਂ ਤਸਵੀਰਾਂ ਲੈ ਲੈਣਗੇ। ਅਜਿਹੇ ਬੋਰਡ ਲਾਕੈਸਟਰ ਅਤੇ ਨੈਦਰਵੁੱਡ ਦੇ ਸੌਮਿਲ ਵੈਲੀ ਡਰਾਈਵ ਵਿੱਚ ਫੋਕਵੇ ਅਤੇ ਗ੍ਰੋਸਵੈਨਰ ਦਰਮਿਆਨ ਲਗਾਏ ਗਏ ਹਨ। ਅਵਾਰਡ ਨੂੰ 9 ਦੇ ਕੌਂਸਲਰ ਅਤੇ ਰੋਡ ਸੇਫਟੀ ਕਮੇਟੀ ਦੇ ਚੇਅਰ ਪੈਟ ਸੈਟਿਓ ਨੇ ਆਖਿਆ ਕਿ ਅਸੀਂ ਜਾਣਦੇ ਹਾਂ ਕਿ ਤੇਜ਼ ਰਫ਼ਤਾਰੀ ਗੰਭੀਰ ਸਮੱਸਿਆ ਤੇ ਲੋਕਾਂ ਨੂੰ ਹੌਲੀ ਗੱਡੀ ਚਲਾਉਣ ਲਈ ਸਮਝਾਉਣ ਵਾਸਤੇ ਸਾਨੂੰ ਸਖਤ ਕਾਰਵਾਈ ਕਰਨ ਦੀ ਲੋੜ ਹੈ। ਸਾਡੇ ਬਸ਼ਿੰਦੇ ਵੀ ਸੁਰੱਖਿਅਤ ਸਟਰੀਟਸ ਦੇ ਹੱਕਦਾਰ ਹਨ ਅਤੇ ਇਹ ਅਜਿਹਾ ਹੀ ਸੰਦ ਹੈ ਜਿਸ ਦੀ ਵਰਤੋਂ ਦੇ ਨਾਲ ਅਸੀਂ ਸਹੀ ਦਿਸ਼ਾ ਵੱਲ ਕਦਮ ਚੁੱਕ ਸਕਾਂਗੇ। ਅਸੀਂ ਸਿਰਫ ਲੋਕਾਂ ਨੂੰ ਟਿਕਟਾਂ ਹੀ ਜਾਰੀ ਨਹੀਂ ਕਰਦੇ, ਸਗੋਂ ਸਾਡਾ ਇਰਾਦਾ ਲੋਕਾਂ ਦੇ ਵਿਵਹਾਰ ਨੂੰ ਬਦਲਣਾ। ਐਲਬਰਟਾ ਵਿੱਚ ਕੋਵਿਡ-19 ਦੇ ਕੇਸਾਂ ਦੇ ਵਧਣ ਦਾ ਸਿਲਸਿਲਾ ਰੁਕਣ ਦਾ ਨਾਂ ਨਹੀਂ ਲੈ ਰਿਹਾ ਤੇ ਬੀਤੇ ਸ਼ੁੱਕਰਵਾਰ ਤੇ ਸ਼ਨੀਵਾਰ ਨੂੰ 1100 ਅਤੇ ਐਤਵਾਰ ਨੂੰ 950 ਨਵੇਂ ਐਕਟਿਵ ਕੇਸ ਆਉਣ ਦੀ ਰਿਪੋਰਟ ਤੋਂ ਬਾਅਦ ਇਸ ਵੇਰੀਐਂਟ ਦੇ ਨਵੇਂ ਮਾਮਲੇ ਤੇਜ਼ੀ ਨਾਲ ਵਧ ਰਹੇ ਨੇ। ਅਜਿਹੇ ਵਿੱਚ ਵਿਰੋਧੀ ਧਿਰ ਵੱਲੋਂ ਹੋਰ ਪਾਬੰਦੀਆਂ ਦੀ ਮੰਗ ਕੀਤੀ ਜਾ ਰਹੀ ਹੈ। ਐਨਡੀਪੀ ਦੇ ਰੋਚਲ ਨੇਤਲੇ ਨੇ ਕਿਹਾ ਕਿ ਕੋਵਿਡ-19 ਵੱਖ-ਵੱਖ ਮਾਮਲਿਆਂ ਵਿੱਚ ਭਾਰੀ ਸਖਤ ਜਨਤਕ ਸਿਹਤ ਰੋਕਥਾਮ ਨਾ ਲਗਾਉਣ ਦੇ ਮਾਮਲੇ ਵਿੱਚ ਪ੍ਰੀਮੀਅਰ ਜੇਸਨ ਕੈਨੀ ਰਾਜਨੀਤੀ ਖੇਡ ਰਹੇ ਨੇ ਅਤੇ ਬੇਪਰਵਾਹ ਢੰਗ ਨਾਲ ਐਲਬਰਟਨਸ ਦੀਆਂ ਜ਼ਿੰਦਗੀਆਂ ਨੂੰ ਖਤਰੇ ਵਿੱਚ ਪਾ ਰਹੇ ਨੇ। ਉਹਨਾਂ ਨੇ ਸਰਕਾਰ ਤੋਂ ਹੋਰ ਸਖਤ ਪਾਬੰਦੀਆਂ ਦੀ ਮੰਗ ਕੀਤੀ ਜਿਸ ਦੇ ਮੱਦੇਨਜ਼ਰ ਅੱਜ ਦੁਪਹਿਰ ਜੇਸਨ ਕੈਨੀ ਨੇ ਹੋਰ ਪਾਬੰਦੀਆਂ ਲਗਾ ਵੀ ਦਿੱਤੀਆਂ। Let me first say, I mean, a lot of people have made a comparison between Easter weekend and Thanksgiving weekend. The unfortunate thing, though, is that the number of cases that we had in Alberta leading into the Thanksgiving weekend were a fraction of what we had going into this weekend. So quite honestly, they're not the same because we just weren't in anywhere nearly as a high level of risk going into last Thanksgiving. Yet we know that was a critical turning point. What we know now this weekend is that the variant is the rate of growth is exploding exactly as has been predicted, and the number of cases are shooting up exactly as has been predicted. And so obviously over a holiday, it's very likely that we will have accelerated the spread for all the reasons that happens during holidays. And what we have is a premier who, contrary to his assertions that he has no modeling, actually revealed a bit of the modeling last Thursday, told us that he absolutely anticipates that under the current set of rules, we're going to have 1,000 people in the hospital. And, you know, that's not just a number. Those are people who are very, very sick, potentially permanently ill, people who may die. And yet not a single action was taken by this premier. Rather, he just hectored Albertans about how it's all up to them. This premier has to stop blaming other people. He needs to take responsibility. This is his decision to make. So that is why, again, we're calling for restrictions now. We just can't wait any further. ਤੇ ਐਲਬਰਟਾ ਦਾ ਸਭ ਤੋਂ ਵੱਡਾ ਵੈਕਸੀਨ ਸੈਂਟਰ ਕੈਲਗਰੀ ਵਿੱਚ ਸ਼ੁਰੂ ਹੋ ਗਿਆ। ਟੈਲਸ ਕਨਵੈਨਸ਼ਨ ਸੈਂਟਰ ਵਿੱਚ ਇਸ ਦੀ ਸ਼ੁਰੂਆਤ ਹੋ ਗਈ ਹੈ। ਸਿਟੀ ਆਫ ਕੈਲਗਰੀ ਅਤੇ ਐਲਬਰਟਾ ਹੈਲਥ ਸਰਵਿਸਿਜ਼ ਵੱਲੋਂ ਰਲ ਕੇ ਇਸ ਸੈਂਟਰ ਦੀ ਸਥਾਪਨਾ ਕੀਤੀ ਗਈ। ਇੱਥੇ 120 ਵੈਕਸੀਨੇਸ਼ਨ ਸੈਂਟਰ ਬਣਾਏ ਗਏ ਜਿੱਥੇ 8 ਘੰਟੇ ਦੀ ਸ਼ਿਫਟ ਵਿੱਚ ਪ੍ਰਤੀ ਸਟੇਸ਼ਨ 50 ਵਿਅਕਤੀਆਂ ਦੇ ਹਿਸਾਬ ਦੇ ਨਾਲ 6000 ਵਿਅਕਤੀਆਂ ਨੂੰ ਇੱਕ ਦਿਨ ਵਿੱਚ ਵੈਕਸੀਨ ਦਿੱਤੀ ਜਾ ਸਕੇਗੀ। ਇਸ ਕਨਵੈਨਸ਼ਨ ਸੈਂਟਰ ਦੇ ਦਰਵਾਜ਼ੇ ਦੇ ਬਿਲਕੁਲ ਸਾਹਮਣੇ ਸਕਾਈ ਟ੍ਰੇਨ ਰੁਕਦੀ ਹੈ ਅਤੇ ਲੋਕਾਂ ਨੂੰ ਪਬਲਿਕ ਟ੍ਰਾਂਜ਼ਿਟ ਰਾਹੀਂ ਇੱਥੇ ਆਉਣ ਦੀ ਅਪੀਲ ਕੀਤੀ ਗਈ ਹੈ। ਸੀ ਟ੍ਰੇਨ ਬਿਲਕੁਲ ਸਾਹਮਣੇ ਰੁਕਦੀ ਹੈ ਤੇ ਐਤਵਾਰ ਤੱਕ 6,93,000 ਸੂਬਾ ਵਾਸੀਆਂ ਨੂੰ ਕੋਵਿਡ-19 ਵਾਇਰਸ ਤੋਂ ਬਚਣ ਦੇ ਟੀਕੇ ਲਗਾਏ ਜਾ ਚੁੱਕੇ ਦੱਸੇ ਗਏ। ਉਧਰ ਮੌਂਟਰੀਅਲ ਪੁਲਿਸ ਦਾ ਕਹਿਣਾ ਹੈ ਕਿ ਉਹ ਇੱਕ ਘਟਨਾ ਦੀ ਜਾਂਚ ਕਰ ਰਹੇ ਹਨ ਜਿਸ ਦੌਰਾਨ ਇੱਕ ਮਸਜਿਦ ਤੇ 에ਅਰ ਪਿਸਟਲ ਦੇ ਫਾਇਰ ਕੀਤੇ ਗਏ। ਇਸ ਸੰਬੰਧੀ ਫੇਸਬੁੱਕ ਤੇ ਇੱਕ ਵੀਡੀਓ ਵੀ ਸਾਂਝੀ ਕੀਤੀ ਗਈ ਜਿਸ ਵਿੱਚ ਇੱਕ ਹੁੱਡੀ ਪਹਿਨੇ ਹੋਏ ਵਿਅਕਤੀ ਨੂੰ ਮਸਜਿਦ ਵੱਲ 11 ਵਾਰ ਫਾਇਰ ਕਰਦੇ ਦੇਖਿਆ ਜਾ ਸਕਦਾ ਹੈ। ਅਜਿਹਾ ਕਰਨ ਤੋਂ ਬਾਅਦ ਇਹ ਵਿਅਕਤੀ ਮੌਕੇ ਤੋਂ ਦੌੜ ਗਿਆ ਸੀ। ਇੱਕ ਫੇਸਬੁੱਕ ਪੋਸਟ ਵਿੱਚ ਮਸਜਿਦ ਵੱਲੋਂ ਦੱਸਿਆ ਗਿਆ ਕਿ ਕੁਝ ਖਿੜਕੀਆਂ ਟੁੱਟੀਆਂ ਸਨ ਪਰ ਕਿਸੇ ਦੇ ਜ਼ਖਮੀ ਹੋਣ ਦੇ ਬਚਾ ਰਿਹਾ। ਵਿਅਕਤੀ ਬਾਰੇ ਦੱਸਿਆ ਗਿਆ ਕਿ ਉਸਨੇ ਨੀਲੇ ਰੰਗ ਦਾ ਮਾਸਕ ਪਹਿਨਿਆ ਹੋਇਆ ਸੀ, ਹੱਥ ਵਿੱਚ ਬੰਦੂਕ ਫੜੀ ਹੋਈ ਸੀ ਅਤੇ ਉਸਨੇ ਸਿਰ ਉੱਤੇ ਹੁੱਡੀ ਦੇ ਨਾਲ ਆਪਣਾ ਚਿਹਰਾ ਪਛਾਣਨ ਤੋਂ ਬਚਾਇਆ ਸੀ। ਪੁਲਿਸ ਵੱਲੋਂ ਅੱਜ ਸਵੇਰ ਤੱਕ ਮਸਜਿਦ ਦੇ ਨੁਮਾਇੰਦਿਆਂ ਨਾਲ ਗੱਲਬਾਤ ਨਹੀਂ ਸੀ ਕੀਤੀ ਗਈ ਪਰ ਆਉਣ ਵਾਲੇ ਸਮੇਂ ਦੇ ਵਿੱਚ ਇਸ ਬਾਰੇ ਹੋਰ ਜਾਣਕਾਰੀ ਮਿਲ ਸਕਦੀ ਹੈ।
ਅਮਰੀਕਾ ਦਾ ਰੁਖ ਕਰੀਏ ਤਾਂ ਅਮਰੀਕਾ ਦੇ ਰਾਸ਼ਟਰਪਤੀ ਜੋ ਬਾਈਡਨ ਨੇ ਮੰਗਲਵਾਰ ਨੂੰ ਆਖਿਆ ਕਿ ਉਹ ਚਾਹੁੰਦੇ ਨੇ ਕਿ ਸਾਰੇ ਅਮਰੀਕੀ ਬਾਲਗ 19 ਅਪ੍ਰੈਲ ਤੱਕ ਕੋਰੋਨਾ ਵਾਇਰਸ ਟੀਕੇ ਦੇ ਯੋਗ ਬਣਨ। ਮਿੱਥੇ ਹੋਏ ਸਮੇਂ ਦਾ ਹਵਾਲਾ ਦਿੰਦਿਆਂ ਕਿਹਾ ਕਿ ਦੋ ਰਾਜ ਇਸ ਟਾਰਗੇਟ ਸਮੇਂ ਤੋਂ ਪਹਿਲਾਂ ਹੀ ਵੈਕਸੀਨ ਦੇਣ ਦੇ ਯੋਗ ਹੋਣਗੇ। ਬਾਈਡਨ ਨੇ ਵਾਈਟ ਹਾਊਸ ਵਿੱਚ ਕਿਹਾ ਕਿ 19 ਅਪ੍ਰੈਲ ਤੋਂ ਬਾਅਦ ਇਸ ਦੇਸ਼ ਦੇ ਹਰ ਹਿੱਸੇ ਵਿੱਚ 18 ਜਾਂ ਇਸ ਤੋਂ ਵੱਧ ਉਮਰ ਦੇ ਹਰ ਬਾਲਗ ਦਾ ਟੀਕਾ ਲਗਵਾਉਣ ਦੇ ਯੋਗ ਹੋ ਜਾਣਾ ਚਾਹੀਦਾ ਹੈ। ਕੋਈ ਹੋਰ ਨਿਯਮ ਨਹੀਂ, ਕੋਈ ਹੋਰ ਪਾਬੰਦੀਆਂ ਨਹੀਂ। ਯੋਗਤਾ ਦੇ ਵਿਆਪਕ ਤੌਰ ਤੇ ਖੁੱਲਣ ਦੀ ਉਮੀਦ ਵਿੱਚ ਉਹਨਾਂ ਆਖਿਆ ਕਿ ਸਰਕਾਰ ਕਮਿਊਨਿਟੀ ਸਮੂਹਾਂ ਨੂੰ ਬਜ਼ੁਰਗ ਅਮਰੀਕੀਆਂ ਨੂੰ ਟੀਕਾਕਰਨ ਸਥਾਨਾਂ ਤੇ ਪਹੁੰਚਾਉਣ ਲਈ ਸਹਾਇਤਾ ਪ੍ਰਦਾਨ ਕਰੇਗੀ। ਬਾਈਡਨ ਨੇ ਇਹ ਵੀ ਆਖਿਆ ਕਿ ਉਹਨਾਂ ਦੇ ਦਫ਼ਤਰ ਦੇ ਪਹਿਲੇ 75 ਦਿਨਾਂ ਦੇ ਅੰਦਰ ਟੀਕੇ ਦੀਆਂ 150 ਮਿਲੀਅਨ ਖੁਰਾਕਾਂ ਲਗਾਈਆਂ ਜਾ ਚੁੱਕੀਆਂ ਨੇ ਤੇ ਦਫ਼ਤਰ ਦੇ ਆਪਣੇ 100ਵੇਂ ਦਿਨ ਤੱਕ 200 ਮਿਲੀਅਨ ਸ਼ਾਟਸ ਨੂੰ ਪੂਰਾ ਕਰਨ ਦਾ ਟੀਚਾ ਹੈ। ਬਾਈਡਨ ਨੇ ਮੰਗਲਵਾਰ ਨੂੰ ਵਰਜੀਨੀਆ ਦੇ ਅਲੈਗਜ਼ੈਂਡਰੀਆ ਦੇ ਵਿੱਚ ਇੱਕ ਟੀਕਾਕਰਨ ਸਾਈਟ ਦੀ ਫੇਰੀ ਦੇ ਦੌਰਾਨ ਕਿਹਾ ਕਿ ਹੋਰ 25 ਦਿਨਾਂ ਵਿੱਚ ਸ਼ਾਇਦ ਸਾਡੇ ਕੋਲ 200 ਮਿਲੀਅਨ ਤੋਂ ਜ਼ਿਆਦਾ ਸ਼ਾਟ ਐਡਮਿਨਿਸਟਰ ਹੋ ਜਾਣ। On March the 11th, I announced that I was opening up all vaccination sites to all adults by May 1st. Many governors, Democrats and Republicans, responded and decided to beat that date, which was good. Thanks to their hard work and the hard work of the American people and the hard work of my team, I'm announcing today that we're moving that date up from May 1st to April 19th nationwide. That means by no later than April 19th, in every part of this country, every adult over the age of 18 or older will be eligible to be vaccinated. No more confusing rules. No more confusing restrictions. My message today is a simple one. Many states have already opened up to all adults. But beginning April 19th, every adult in every state, every adult in this country is eligible to get in line to get a COVID vaccination. ਮੰਗਲਵਾਰ ਨੂੰ ਇੱਕ ਨੇਵੀ ਮੈਡਿਕ ਨੇ ਮੈਰੀਲੈਂਡ ਬਿਜ਼ਨਸ ਪਾਰਕ ਵਿੱਚ ਦੋ ਵਿਅਕਤੀਆਂ ਨੂੰ ਗੋਲੀ ਮਾਰ ਕੇ ਜ਼ਖਮੀ ਕਰ ਦਿੱਤਾ। ਇਸ ਤੋਂ ਬਾਅਦ ਉਹ ਨੇੜੇ ਸਥਿਤ ਫੌਜ ਦੇ ਟਿਕਾਣੇ ਉੱਤੇ ਚਲਾ ਗਿਆ ਅਤੇ ਉੱਥੇ ਉਸ ਨੂੰ ਗੋਲੀ ਮਾਰ ਕੇ ਮਾਰ ਮੁਕਾਇਆ ਗਿਆ। ਇਹ ਜਾਣਕਾਰੀ ਪੁਲਿਸ ਅਤੇ ਯੂਐਸ ਨੇਵੀ ਅਧਿਕਾਰੀਆਂ ਵੱਲੋਂ ਦਿੱਤੀ ਗਈ। ਫਰੈਡਰਿਕ ਪੁਲਿਸ ਚੀਫ ਨੇ ਦੱਸਿਆ ਕਿ ਮਸ਼ਕੂਕ ਰਿਵਰਸਾਈਡ ਟੈਕ ਪਾਰਕ ਵੱਲੋਂ ਕਾਰੋਬਾਰੀ ਅਦਾਰੇ ਵਿੱਚ ਦਾਖਲ ਹੋਇਆ ਅਤੇ ਲੋਕ ਜਲਦ ਹੀ ਇੱਧਰ-ਉੱਧਰ ਭੱਜਣ ਲੱਗੇ, ਪਰ ਇਹ ਸਪਸ਼ਟ ਨਹੀਂ ਹੋ ਸਕਿਆ ਸੀ ਕਿ ਇਹ ਗੋਲੀकांड ਇਸ ਟੈਕ ਪਾਰਕ ਦੇ ਅੰਦਰ ਵਾਪਰਿਆ ਜਾਂ ਬਾਹਰ ਵਾਪਰਿਆ। ਕਾਨਫਰੰਸ ਵਿੱਚ ਜਾਣਕਾਰੀ ਦਿੰਦਿਆਂ ਦੱਸਿਆ ਗਿਆ ਕਿ ਗੋਲੀकांड ਤੋਂ ਬਾਅਦ ਮਸ਼ਕੂਕ ਆਪਣੀ ਗੱਡੀ ਵਿੱਚ ਹੀ 10 ਮਿੰਟ ਦੀ ਦੂਰੀ ਉੱਤੇ ਸਥਿਤ ਫੋਰਟ ਡੈਟਰਿਕ ਪਹੁੰਚਿਆ ਅਤੇ ਉੱਥੇ ਬੇਸ ਦੇ ਕਰਮਚਾਰੀਆਂ ਵੱਲੋਂ ਉਸ ਨੂੰ ਗੋਲੀ ਮਾਰ ਦਿੱਤੀ ਗਈ। ਯੂਐਸ ਨੇਵੀ ਵੱਲੋਂ ਜਾਰੀ ਕੀਤੇ ਗਏ ਸ਼ੁਰੂਆਤੀ ਬਿਆਨ ਵਿੱਚ ਆਖਿਆ ਗਿਆ ਸੀ ਕਿ ਫੋਰਟ ਡੈਟਰਿਕ ਉੱਤੇ ਵਾਪਰੀ ਇਸ ਗੋਲੀकांड ਦੀ ਘਟਨਾ ਵਿੱਚ ਸ਼ੂਟਰ ਮਾਰਿਆ ਗਿਆ। ਉਹਨਾਂ ਨੇ ਸਪਸ਼ਟ ਕੀਤਾ ਕਿ ਫੌਜੀ ਟਿਕਾਣੇ ਉੱਤੇ ਮਾਰਿਆ ਗਿਆ ਵਿਅਕਤੀ ਉਹੀ ਵਿਅਕਤੀ ਸੀ ਜਿਸ ਨੇ ਬਿਜ਼ਨਸ ਪਾਰਕ ਵਿੱਚ ਦੋ ਵਿਅਕਤੀਆਂ ਨੂੰ ਗੋਲੀ ਮਾਰ ਕੇ ਜ਼ਖਮੀ ਕੀਤਾ। ਦੋਹਾਂ ਵਿਅਕਤੀਆਂ ਨੂੰ ਹੈਲੀਕਾਪਟਰ ਰਾਹੀਂ ਹਸਪਤਾਲ ਲਿਜਾਇਆ ਗਿਆ ਸੀ। They found 2 adult males had been shot. Both males were in critical condition. They were flown by helicopter to Baltimore shock trauma. Shortly after that, we received information that the shooter, a 38-year-old male, traveled to the Fort Detrick military base. As our officers and our partner agencies began responding there, we were given notice that personnel on the base had shot the suspect and he was down. When we arrived at that scene, life-saving efforts were in progress, and we were notified shortly thereafter that the shooter was reported dead. At this time, the last update we have is that both of our victims are in critical condition at Baltimore shock trauma. This is a very active scene right now. We have 2 different scenes. All I can tell you is that we have confirmed there is only one shooter. The public is no longer at risk. Everyone is safe. No officers were injured, and there were no other injuries to bystanders other than the 2 victims that I first told you about. So at this time, there's no further cause for alarm in the Frederick community. I just want to send the city's wishes to the families of the victims in the hopes for quick recoveries. There's a lot of, as the chief said, collaboration and cooperation in a situation like this with the agencies behind us, Sheriff's Office, State Police, the FBI, Frederick County Fire and Rescue, our police department. I just want to compliment the representatives from each of those agencies for their quick response to get this situation quickly under control with Fort Detrick as well.
to assure that the community is safe.